ਸਤਿ ਸ਼੍ਰੀ ਅਕਾਲ। ਵਨ ਨਿਊਜ਼ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਰਮਨ ਬਾਜਵਾ। ਖਬਰਾਂ ਦਾ ਵਿਸਥਾਰ ਕਰਾਂਗੇ, ਪਰ ਸਭ ਤੋਂ ਪਹਿਲਾਂ ਇੱਕ ਨਜ਼ਰ ਮਾਰ ਲਈਏ ਹੁਣ ਤੱਕ ਦੀ ਹੈਡਲਾਈਨਸ ਤੇ। ਬੰਗਲਾदेश ਵਿੱਚ शीतलाखिया नदी ਵਿੱਚ ਦੋ ਜਹਾਜ਼ ਆਪਸ ਵਿੱਚ ਟਕਰਾਏ। ਹਾਦਸੇ ਵਿੱਚ 26 ਲੋਕਾਂ ਦੀ ਮੌਤ। ਲਾਪਤਾ ਲੋਕਾਂ ਦੀ ਤਲਾਸ਼ ਵਿੱਚ ਜੁਟੀ ਟੀਮ। ਅਮਰੀਕਾ ਵਿੱਚ ਲਗਾਤਾਰ ਏਸ਼ੀਅਨ ਲੋਕਾਂ ਨੂੰ ਬਣਾਇਆ ਜਾ ਰਿਹਾ ਨਿਸ਼ਾਨਾ। ਕੈਲੀਫੋਰਨੀਆ ਵਿੱਚ ਏਸ਼ੀਆ ਮੂਲ ਦੀ ਔਰਤ ਦਾ ਚਾਕੂ ਮਾਰ ਕੇ ਕਤਲ। ਇੱਕ ਸ਼ੱਕੀ ਔਰਤ ਘਟਨਾ ਵਾਲੀ ਥਾਂ ਤੋਂ ਗਿਰਫਤਾਰ। ਨਸਲਵਾਦ ਬਾਰੇ ਕੈਨੇਡਾ ਦੇ ਅੰਤਰਰਾਸ਼ਟਰੀ ਵਪਾਰ ਮੰਤਰੀ ਮੈਰੀ ਐਗਨ ਨੇ ਦਿੱਤਾ ਅਹਿਮ ਬਿਆਨ। ਕਿਹਾ ਕੈਨੇਡਾ ਦੇ ਵਿੱਚ ਨਸਲਵਾਦ ਹਮੇਸ਼ਾ ਰਿਹਾ ਪ੍ਰਭਾਵੀ। ਇਸ ਵੇਲੇ ਨਸਲਵਾਦ ਖਿਲਾਫ ਮਿਲ ਕੇ ਹਮਲਾ ਮਾਰਨ ਦੀ ਲੋੜ। ਕੈਨੇਡਾ ਵਿੱਚ ਕੋਵਿਡ-19 ਮਹਾਮਾਰੀ ਦੀ ਤੀਜੀ ਲਹਿਰ ਨੇ ਵਧਾਈ ਚਿੰਤਾ। ਹਸਪਤਾਲਾਂ ਅੰਦਰ ਮਰੀਜ਼ਾਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ। ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਲਾਕਡਾਊਨ ਦਾ ਐਲਾਨ। ਨਾਰਥ ਯਾਰਕ ਵਿੱਚ ਸਟੰਟ ਡਰਾਈਵਿੰਗ ਦਾ ਇੱਕ ਵੱਖਰੀ ਕਿਸਮ ਦਾ ਮਾਮਲਾ ਹੈ ਸਾਹਮਣੇ। ਸਟੰਟ ਡਰਾਈਵਿੰਗ ਕਰ ਰਹੇ ਲੋਕਾਂ ਦੀ ਪੁਲਿਸ ਨਾਲ ਹੋਈ ਝੜਪ। ਪੁਲਿਸ ਦੀਆਂ ਗੱਡੀਆਂ ਦੀ ਵੀ ਕੀਤੀ ਭੰਨਤੋੜ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ। ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਬੰਗਲਾदेश ਤੋਂ ਆਈ ਮੰਦਭਾਗੀ ਖਬਰ ਤੋਂ, ਜਿੱਥੇ ਦੋ ਵੱਡੇ ਜਹਾਜ਼ਾਂ ਦੀ ਆਪਸ ਵਿੱਚ ਟੱਕਰ ਹੋ ਗਈ। ਨਾਰਾਇਣਗੰਜ ਜ਼ਿਲ੍ਹੇ ਵਿੱਚ शीतलाखिया नदी ਵਿੱਚ ਦੋ ਜਹਾਜ਼ਾਂ ਦੀ ਆਪਸੀ ਟੱਕਰ ਵਿੱਚ 26 ਲੋਕਾਂ ਦੀ ਮੌਤ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਇੱਕ ਛੋਟਾ ਜਹਾਜ਼ ਯਾਤਰੀਆਂ ਨੂੰ ਲਿਜਾ ਰਿਹਾ ਸੀ। ਇਸ ਦੌਰਾਨ ਉਸ ਦੀ ਟੱਕਰ ਵੱਡੇ ਜਹਾਜ਼ ਨਾਲ ਹੋ ਗਈ ਤੇ ਪਲਟਣ ਕਾਰਨ ਡੁੱਬ ਕੇ ਲੋਕਾਂ ਦੀ ਮੌਤ ਹੋ ਗਈ। ਖਬਰਾਂ ਮੁਤਾਬਿਕ ਹਾਦਸਾ ਰਾਜਧਾਨੀ ਢਾਕਾ ਤੋਂ ਮਹਿਜ਼ 20 ਕਿਲੋਮੀਟਰ ਦੀ ਦੂਰੀ ਤੇ ਹੋਇਆ ਹੈ। ਘਟਨਾ ਦੀ ਸੂਚਨਾ ਮਿਲਣ ਤੇ ਰਾਹਤ ਟੀਮ ਮੌਕੇ ਤੇ ਪਹੁੰਚੀ ਤੇ ਯਾਤਰੀਆਂ ਨੂੰ ਬਚਾਉਣ ਦਾ ਕੰਮ ਕੀਤਾ ਗਿਆ। ਅਧਿਕਾਰੀਆਂ ਮੁਤਾਬਿਕ ਇਸ ਹਾਦਸੇ ਵਿੱਚ 26 ਲੋਕਾਂ ਨੇ ਆਪਣੀ ਜਾਨ ਗਵਾਈ ਹੈ, ਜਿਨ੍ਹਾਂ ਵਿੱਚ ਬੱਚੇ ਅਤੇ ਮਹਿਲਾਵਾਂ ਵੀ ਸ਼ਾਮਿਲ ਨੇ। ਨਾਈਜੀਰੀਆ ਦੇ ਦੱਖਣ ਪੂਰਬੀ ਇਲਾਕੇ ਵਿੱਚ ਬੰਦੂਕਧਾਰੀਆਂ ਨੇ ਪੁਲਿਸ ਅਤੇ ਫੌਜ ਦੀਆਂ ਇਮਾਰਤਾਂ ਤੇ ਹਮਲਾ ਕੀਤਾ, ਜਿਸ ਵਿੱਚ ਇੱਕ ਜੇਲ੍ਹ ਵੀ ਸ਼ਾਮਿਲ ਹੈ। ਉੱਥੇ ਕਰੀਬ 1500 ਕੈਦੀ ਸਨ। ਅਧਿਕਾਰੀਆਂ ਨੇ ਸੋਮਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਉਨ੍ਹਾਂ ਦੱਸਿਆ ਕਿ ਹਮਲੇ ਤੋਂ ਬਾਅਦ ਕਈ ਕੈਦੀ ਜੇਲ੍ਹ ਤੋਂ ਫਰਾਰ ਹੋ ਗਏ। ਹਮਲਾ ਓਵੇਰੀ ਸ਼ਹਿਰ ਵਿੱਚ ਸੋਮਵਾਰ ਤੜਕੇ ਹੋਇਆ ਅਤੇ 2 ਘੰਟੇ ਤੱਕ ਜਾਰੀ ਰਿਹਾ। ਅਧਿਕਾਰੀ ਨੇ ਦੱਸਿਆ ਕਿ ਬੰਦੂਕਧਾਰੀਆਂ ਨੇ ਉਸੇ ਦੌਰਾਨ ਕਈ ਸਰਕਾਰੀ ਇਮਾਰਤਾਂ ਨੂੰ ਵੀ ਨੁਕਸਾਨ ਪਹੁੰਚਾਇਆ। ਹਮਲੇ ਦੀ ਜ਼ਿੰਮੇਵਾਰੀ ਅਜੇ ਤੱਕ ਕਿਸੇ ਸੰਗਠਨ ਵੱਲੋਂ ਨਹੀਂ ਲਈ ਗਈ ਹੈ, ਪਰ ਨਾਈਜੀਰੀਆ ਦੇ ਪੁਲਿਸ ਮੁਖੀ ਨੇ ਵੱਖਵਾਦੀਆਂ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾਇਆ। ਅਮਰੀਕਾ ਵਿੱਚ ਏਸ਼ੀਅਨ ਮੂਲ ਦੇ ਲੋਕਾਂ ਨੂੰ ਹਿੰਸਕ ਘਟਨਾਵਾਂ ਦਾ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਦੀ ਤਾਜ਼ਾ ਘਟਨਾ ਵਿੱਚ ਕੈਲੀਫੋਰਨੀਆ ਵਿੱਚ ਇੱਕ ਏਸ਼ੀਅਨ ਮੂਲ ਦੀ ਮਹਿਲਾ ਨੂੰ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ। ਇਸ ਮਾਮਲੇ ਵਿੱਚ ਆਪਣੇ ਕੁੱਤਿਆਂ ਨੂੰ ਘੁਮਾਉਂਦੀ ਹੋਈ ਇੱਕ ਏਸ਼ੀਆਈ ਔਰਤ ਤੇ ਜਾਨਲੇਵਾ ਹਮਲਾ ਕੀਤਾ ਗਿਆ। ਮੈਂਗ ਦੀ ਇੱਕ ਸ਼ੱਕੀ ਹਮਲਾਵਰ 23 ਸਾਲਾ ਡਾਰਲਿਨ ਸਟੀਫਨੀ ਮੋਟੋਇਆ ਦੀ ਪੁਲਿਸ ਨੇ ਅਸਥਾਈ ਤੌਰ ਤੇ ਪਛਾਣ ਕੀਤੀ ਹੈ। ਉਸ ਨੂੰ ਘਟਨਾ ਵਾਲੀ ਥਾਂ ਦੇ ਨੇੜੇ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਸ਼ੱਕੀ ਮਹਿਲਾ ਡਾਰਲਿਨ ਨੂੰ ਪਹਿਲਾਂ ਵੀ ਹਿੰਸਕ ਵਾਰਦਾਤਾਂ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਕੈਨੇਡਾ ਵਿੱਚ ਛੋਟੇ ਕਾਰੋਬਾਰਾਂ ਨਿਰਯਾਤ ਨੂੰ ਉਤਸ਼ਾਹਿਤ ਕਰਨ ਅਤੇ ਅੰਤਰਰਾਸ਼ਟਰੀ ਵਪਾਰ ਮੰਤਰੀ ਮੈਰੀ ਐਗਨ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਨਸਲਵਾਦ ਹਮੇਸ਼ਾ ਪ੍ਰਭਾਵੀ ਰਿਹਾ ਹੈ ਤੇ ਮਹਾਮਾਰੀ ਨੇ ਸਾਰੀ ਚੀਜ਼ਾਂ ਨੂੰ ਬਦਤਰ ਬਣਾ ਦਿੱਤਾ ਹੈ। ਉਨ੍ਹਾਂ ਕਿਹਾ ਕਿ ਇਸ ਵੇਲੇ ਜਾਤ-ਪਾਤ ਅਤੇ ਰੰਗ ਰੂਪ ਤੋਂ ਉੱਪਰ ਉੱਠ ਕੇ ਸਭ ਨੂੰ ਇਕੱਠਿਆਂ ਲੜਨ ਦੀ ਜ਼ਰੂਰਤ ਹੈ। This is a very difficult time for Canadians, not only because we're in a pandemic, for Asian Canadians in particular, in addition to the pandemic and what you're dealing with, whether it is raising your family or trying to get through your small business. I think about my own family when I was growing up, what it would be like for them during a time like this, front-facing with a door that welcomes people into your restaurant. That's the business that we had in our family. And then on top of that, having to deal with anti-racism. It's very difficult, and the stories that I hear are absolutely heartbreaking across the country, whether it is from seniors, from horrific professionals who would never normally see this type of aggressiveness, to young people, and you know, I think one of the most heartbreaking things was just about a week ago when a very good friend of mine in Vancouver sent me a text that his 70-year-old mother sent to him. She was worried about going out for a walk and wanted to know where she might be able to buy pepper spray. ਸਾਈਬਰ ਸਿਕਿਉਰਿਟੀ ਰਿਸਰਚ ਡੇ ਵਾਕਰ ਨੇ ਦਾਅਵਾ ਕੀਤਾ ਹੈ ਕਿ ਫੇਸਬੁੱਕ ਦੇ 50 ਕਰੋੜ ਯੂਜ਼ਰਾਂ ਤੋਂ ਜ਼ਿਆਦਾ ਯੂਜ਼ਰਾਂ ਦੀਆਂ ਨਿੱਜੀ ਜਾਣਕਾਰੀਆਂ ਲੀਕ ਹੋ ਗਈਆਂ ਨੇ। ਇਸ ਵਿੱਚ ਮਾਰਕ ਜ਼ੁਕਰਬਰਗ ਦਾ ਵੀ ਕੰਟੈਕਟ ਨੰਬਰ ਸ਼ਾਮਿਲ ਹੈ ਤੇ ਦੂਜੀਆਂ ਜਾਣਕਾਰੀਆਂ ਨੇ। ਅਮਰੀਕਾ ਦੇ 3.2 ਕਰੋੜ ਯੂਜ਼ਰਾਂ ਦੀਆਂ ਨਿੱਜੀ ਜਾਣਕਾਰੀਆਂ ਫੇਸਬੁੱਕ ਤੋਂ ਲੀਕ ਹੋਈਆਂ ਨੇ, ਜਿਨ੍ਹਾਂ ਵਿੱਚ ਇੱਕ ਨਾਮ ਮਾਰਕ ਜ਼ੁਕਰਬਰਗ ਦਾ ਵੀ ਹੈ। ਦਰਅਸਲ ਐਲੋਨ ਗਲ, ਜੋ ਹਡਸਨ ਸਾਈਬਰ ਕ੍ਰਾਈਮ ਇੰਟੈਲੀਜੈਂਸ ਦੇ ਚੀਫ ਟੈਕਨੋਲੋਜੀ ਅਫਸਰ ਨੇ, ਉਨ੍ਹਾਂ ਨੇ ਟਵੀਟ ਕਰਕੇ ਕਿਹਾ ਸੀ ਕਿ ਫੇਸਬੁੱਕ ਦੇ 53 ਕਰੋੜ 30 ਲੱਖ ਤੋਂ ਵੱਧ ਯੂਜ਼ਰਾਂ ਦੀਆਂ ਨਿੱਜੀ ਜਾਣਕਾਰੀਆਂ ਲੀਕ ਹੋ ਗਈਆਂ ਨੇ। ਇਸ ਤੋਂ ਬਾਅਦ ਫੇਸਬੁੱਕ ਵੱਲੋਂ ਕਿਹਾ ਗਿਆ ਹੈ ਕਿ ਇਹ ਜਾਣਕਾਰੀਆਂ ਸਤੰਬਰ 2019 ਦੀਆਂ ਨੇ, ਪਰ ਸਵਾਲ ਇਹ ਉੱਠ ਰਹੇ ਨੇ
कि जब मार्क जुकरबर्ग ਦੀਆਂ ਵੀ ਨਿੱਜੀ ਜਾਣਕਾਰੀਆਂ ਲੀਕ ਹੋ ਗਈਆਂ ਨੇ ਤਾਂ ਫਿਰ ਫੇਸਬੁੱਕ ਦੀ ਕੀ ਸਫਾਈ ਹੋਏਗੀ। ਸਾਈਬਰ ਮਾਹਿਰਾਂ ਨੇ ਆਖਿਆ ਹੈ ਕਿ ਫੇਸਬੁੱਕ ਦੇ 53 ਕਰੋੜ ਯੂਜ਼ਰਾਂ ਦੇ ਅਕਾਊਂਟ ਤੋਂ ਨਿੱਜੀ ਜਾਣਕਾਰੀਆਂ ਕੱਢ ਕੇ ਪਹਿਲਾਂ ਉਸ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਤੋਂ ਪਹਿਲਾਂ ਹੀ ਇਸ ਦਾ ਖੁਲਾਸਾ ਹੋ ਗਿਆ। ਰਿਪੋਰਟ ਮੁਤਾਬਿਕ ਇੱਕ ਹੈਕਿੰਗ ਫਰਮ ਕੋਲ 53 ਕਰੋੜ ਫੇਸਬੁੱਕ ਯੂਜ਼ਰਾਂ ਦੀਆਂ ਨਿੱਜੀ ਜਾਣਕਾਰੀਆਂ ਮੌਜੂਦ ਨੇ। ਅੱਗੇ ਵਧਦੇ ਹਾਂ, ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਲਾਕਡਾਊਨ ਲਗਾ ਦਿੱਤਾ ਗਿਆ ਹੈ। ਇਸ ਬਾਰੇ ਬੋਲਦਿਆਂ ਫੈਡਰਲ ਮਿਨਿਸਟਰ ਡਾਕਲੋਸ ਨੇ ਕਿਹਾ ਕਿ ਪਬਲਿਕ ਹੈਲਥ ਅਧਿਕਾਰੀਆਂ ਦੀ ਸਲਾਹ ਮੁਤਾਬਿਕ ਕਦਮ ਚੁੱਕਣੇ ਚਾਹੀਦੇ ਨੇ। ਇਸ ਮੌਕੇ ਉਹਨਾਂ ਪ੍ਰੋਵਿੰਸ਼ੀਅਲ ਅਤੇ ਟੈਰੀਟੋਰੀ ਸਰਕਾਰਾਂ ਦੀ ਨਿਖੇਧੀ ਕਰਨ ਦੀ ਥਾਂ ਕਿਹਾ ਕਿ ਫੈਡਰਲ ਸਰਕਾਰ ਵੱਲੋਂ ਸਾਰਾ ਸਮਾਨ ਸਰਕਾਰਾਂ ਨੂੰ ਮੁਹੱਈਆ ਕਰਵਾਇਆ ਗਿਆ ਹੈ। ਮਿਨਿਸਟਰ ਨੇ ਦਾਅਵਾ ਕੀਤਾ ਕਿ ਅਗਲੇ 2 ਹਫ਼ਤਿਆਂ ਦੌਰਾਨ 5 ਮਿਲੀਅਨ ਹੋਰ ਡੋਜ਼ਾਂ ਮੁਹੱਈਆ ਕਰਵਾਈਆਂ ਜਾਣਗੀਆਂ। In critical times, we are being faced with a third wave that is extremely difficult, hurtful for workers and restaurants and many small shops. But that's what it means. We are faced with a variant that is of great concern. Lots of people are being infected by the variant. Some of them sent to hospitals and to critical care. So we need to step up our individual actions and meet the challenge. Well, it's not my job, and the Prime Minister has always repeated that, I think, and quite appropriately, to criticize the difficult work of provinces and territories. We know they are working very hard in difficult and uncertain times. What the federal government needs to do is what its responsibilities are, which is to deliver equipment, tests and vaccines as quickly and as efficiently as possible. Yes, we need to be mindful of the advice of public health, and in Quebec for some time we thought we would be spared of a third wave. It was obviously an illusion, and now we need to step up our acts and just be mindful that the next weeks will be very critical. ਕੈਨੇਡਾ ਭਰ ਦੇ ਵਿੱਚ ਈਸਟਰ ਦਾ ਤਿਉਹਾਰ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਹਾਲਾਂਕਿ ਕੋਵਿਡ-19 ਮਹਾਮਾਰੀ ਕਾਰਨ ਬਾਕੀ ਤਿਉਹਾਰਾਂ ਵਾਂਗ ਇਸ ਤਿਉਹਾਰ ਨੂੰ ਖੁੱਲ੍ਹ ਕੇ ਅਤੇ ਜਨਤਕ ਇਕੱਠ ਨਾ ਕਰਕੇ ਮਨਾਇਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਣੇ ਕੈਨੇਡਾ ਦੇ ਵੱਡੇ ਲੀਡਰਾਂ ਨੇ ਈਸਟਰ ਦੀ ਵਧਾਈ ਦਿੱਤੀ ਹੈ। Happy Easter, everyone. This weekend, my family will join Christians here in Canada and around the world to celebrate the resurrection of Jesus Christ. This is the second consecutive Easter where COVID-19 has forced us to celebrate differently. That means many of us won't be gathering with friends and family, and some of us may not be able to attend Easter service. I know that these activities just aren't the same over Zoom or on the phone, but we can still find ways to celebrate and reflect on Jesus' message of compassion, kindness, and hope, because now those values are more important than ever. At our house, Sophie and I will still help the kids hunt for Easter eggs, and as a family, we'll try to get outside and enjoy the spring weather. I'm lucky to have the people I love the most living in the same household as me, but I know for many Canadians, this Easter will be another holiday spent alone. So today, let's make sure we check in on the ones we love, and let's share the hope and joy of this day with those who may be isolated. My friends, soon this crisis will end, and when it does, we will build a stronger and more resilient country together. From my family to yours, I wish everyone celebrating a very happy and blessed Easter. Stay safe and healthy, everyone. As we approach the long weekend, I want to take a moment to wish everyone a happy and healthy Easter holiday at home. For Christians, Easter is one of the holiest times of the year, marking the death and resurrection of Jesus Christ. For others, it's a time to celebrate springtime and spend time with loved ones. This year, we may not be able to celebrate in the way we're used to, but that doesn't mean that we can't enjoy a nice meal and worship together, or stay connected to our loved ones by phone or by video chat. This year presents an opportunity to get back to the basics and be grateful for the blessings in our life. Hello everyone, I'm Sanya Sidil, your Federal Member Parliament from Brampton South. This weekend, millions of Canadians and people around the world will join with friends and family to celebrate the Easter holiday. On behalf of my family, I would like to wish everyone celebrating here in Brampton South and across Canada a very happy Easter. This is a time for joy, for hope, and for coming together.
While this year's celebrations will look different due to COVID-19, I know that many of our community are used to going to church with neighbors or sitting down to a special meal with loved ones. I hope that you are able to do the same in new and virtual ways. But these sacrifices are helping to save lives. Have a blessed Easter. ਟੋਰਾਂਟੋ ਹਸਪਤਾਲ ਦੇ ਸੀਨੀਅਰ ਡਾਕਟਰ ਮਾਈਕਲ ਗੈਰਨ ਨੇ ਕੈਨੇਡਾ ਵਿੱਚ ਕੋਵਿਡ-19 ਮਹਾਮਾਰੀ ਦੀ ਤੀਜੀ ਲਹਿਰ ਤੇ ਚਿੰਤਾ ਜ਼ਾਹਿਰ ਕੀਤੀ ਹੈ। उन्होंने दस्सिया कि कैनेडा अंदर तीजी लहर नाल प्रभावित हस्पतालों अंदर मरीजों की गिनती लगातार वधी जा रही है। इस दौरान उन्होंने अपने तीजी लहर दौरान हस्पतालों में भर्ती हो रहे मरीजों के इलाज करने का तजुर्बा भी साझा किया। Her husband was forced to go to work at a factory that had an outbreak because it wasn't on his shift. He didn't want to go to work, but he doesn't have any paid time off for sick leave unless he gets COVID. Well, guess what? He got COVID, the variant, and so did everyone else on his shift. And yesterday, I sent her to a quaternary care center to be on a heart-lung machine. I've never had a patient so close to death in my career. It took 5 doctors, actually 17 people yesterday, to keep her alive. And she may still die, and she's in her mid-40s, and that didn't have to happen. You know, my team at Michael Garron Hospital and the team at Toronto General Hospital has died. And I can tell you that both teams are severely affected by this, as is her family, who I've spoken with. You know, Natasha, they didn't get to see her from the moment that she entered the hospital. They'll never see her. And the closest they got was a Zoom meeting while she was in the prone position on a ventilator. That's the closest they got. And then the updates from me multiple times a day. And, you know, when I listened to myself being interviewed earlier today, I could tell how angry I was. And I think I'm beyond angry now. I'm just so sad. And her story is so important, but unfortunately, it's not unique. मिसिसागा ਦੇ ਮੇਅਰ ਬੌਨੀ ਕ੍ਰੋਮਬੀ ਨੇ ਮੰਗ ਕੀਤੀ ਹੈ ਕਿ ਵਰਕਪਲੇਸ ਤੇ ਮੋਬਾਈਲ ਯੂਨਿਟਾਂ ਰਾਹੀਂ ਵਰਕਰਾਂ ਨੂੰ ਵੈਕਸੀਨੇਟ ਕੀਤਾ ਜਾਏ। ਉਹਨਾਂ ਕਿਹਾ ਕਿ ਇਹਨਾਂ ਥਾਵਾਂ ਤੋਂ ਜ਼ਿਆਦਾ ਕੇਸ ਆ ਰਹੇ ਨੇ ਤੇ ਇਸ ਕਾਰਨ ਪ੍ਰੋਵਿੰਸ ਨੂੰ ਇਹ ਕਦਮ ਚੁੱਕਣਾ ਚਾਹੀਦਾ ਹੈ ਤਾਂ ਜੋ ਐਮਾਜ਼ੋਨ ਵਾਂਗ ਦੁਬਾਰਾ ਆਊਟਬ੍ਰੇਕਸ ਨਾ ਹੋਣ। ਮੇਅਰ ਮੁਤਾबिक ਉਹ ਪੇਡ ਸਿਕ ਲੀਵ ਦੀ ਮੰਗ ਲਗਾਤਾਰ ਕਰ ਰਹੇ ਨੇ। ਇਹ ਪ੍ਰੋਗਰਾਮ ਸਹੀ ਢੰਗ ਨਾਲ ਲਾਗੂ ਨਹੀਂ ਕੀਤਾ ਗਿਆ। ਇਸ ਕਾਰਨ ਵਰਕਰਾਂ ਕੋਲ ਕੰਮ ਤੇ ਜਾਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ। Certainly, we have passed motions so that the most vulnerable in our communities receive the vaccine. We've been saying when your house is on fire and the fire trucks come, they're not watering the houses around you. They should be watering your house. Here in Peel, we represent 20% of the cases. So, of course, we should be receiving about 20% of the vaccine. So that's the first point. We need to get to those most vulnerable who are in those workplaces that aren't being addressed right now. And those people I'm talking about, the most vulnerable in our warehouses, our manufacturing centers, food processing and packaging, and our distribution facilities. We need to get to the root cause, and they are the root cause. We need to be sending mobile clinics into those workplaces to be sure that those employees are being vaccinated. Resources and capacity are the key issue. We had not been receiving our share of supply of vaccine. The vaccines just weren't coming in as we had been told they would. Now that seems to have been solved, so the supply is coming. But it was also the framework that the province created. ਟੋਇਟਾ ਕੈਨੇਡਾ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ ਉਹਨਾਂ ਦੇ ਇੱਕ ਪਲਾਂਟ ਉੱਤੇ 150 ਦੇ ਨੇੜੇ-ਤੇੜੇ ਵਰਕਰਸ ਦੇ ਵਾਇਰਸ ਦੇ ਸੰਪਰਕ ਵਿੱਚ ਆਉਣ ਦਾ ਸ਼ੱਕ ਹੋਣ ਤੇ ਉਹਨਾਂ ਵੱਲੋਂ ਹੁਣ ਆਪਣੇ ਵਰਕਰਸ ਦਾ ਕੋਵਿਡ-19 ਟੈਸਟ ਕਰਵਾਇਆ ਜਾ ਰਿਹਾ ਹੈ। ਟੋਇਟਾ ਦੇ ਇੱਕ ਪਲਾਂਟ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਨੇ ਦੱਸਿਆ ਕਿ 1 ਅਪ੍ਰੈਲ ਨੂੰ ਉਹਨਾਂ ਨੂੰ ਇੱਕ ਪੱਤਰ ਮਿਲਿਆ ਜਿਸ ਵਿੱਚ ਲਿਖਿਆ ਗਿਆ ਸੀ ਕਿ 25 ਮਾਰਚ ਨੂੰ ਉਹਨਾਂ ਦੇ ਕਰਮਚਾਰੀ ਵਾਇਰਸ ਦੇ ਸੰਪਰਕ ਵਿੱਚ ਆਏ ਹੋ ਸਕਦੇ ਨੇ ਤੇ ਇਸ ਲਈ ਉਹਨਾਂ ਨੂੰ ਖੁਦ ਨੂੰ 8 ਅਪ੍ਰੈਲ ਤੱਕ ਸੈਲਫ ਆਈਸੋਲੇਟ ਕਰਨ ਲਈ ਆਖਿਆ ਗਿਆ ਸੀ। ਟੋਇਟਾ ਦੇ ਕੈਂਬਰਿਜ ਤੇ ਵੁੱਡਸਟਾਕ ਪਲਾਂਟਸ ਉੱਤੇ ਕੋਵਿਡ-19 ਟੈਸਟ ਕੀਤੇ ਜਾ ਰਹੇ ਨੇ। ਹਾਲਾਂਕਿ ਟੋਇਟਾ ਵੱਲੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਹੈ ਕਿ ਭਾਵੇਂ ट्रांसमिशन का खतरा बहुत घट है पर साउथ वैसटर्न पब्लिक हैल्थ वालों भेजे पत्र में यह आख्या गया है कि वो किसी पॉजिटिव के संपर्क में आए हो सकते हैं। यह भी आख्या गया है कि सारे वर्कर्स जल्दी काम उत्ते परत सकते हैं पर उन्होंने सारे नियमों का पालन करना होगा। टोयटा ने भी आख्या है कि वो पब्लिक हैल्थ अधिकारियों नाल रल के हर वर्कर का कोविड-19 टेस्ट करवा रहे हैं। हुण तक 80% कामिਆਂ ਦੇ ਟੈਸਟ ਹੋ ਚੁੱਕੇ ਨੇ ਤੇ ਸਾਰੇ ਹੀ ਨੈਗੇਟਿਵ ਪਾਏ ਗਏ ਨੇ। ਟੋਇਟਾ ਪੁਲਿਸ ਦਾ ਕਹਿਣਾ ਹੈ ਕਿ ਸਵੇਰੇ ਨਾਰਥ ਯਾਰਕ ਵਿੱਚ ਸਟੰਟ ਡਰਾਈਵਿੰਗ ਦੀ ਇੱਕ ਵੱਖਰੀ ਕਿਸਮ ਦਾ ਮਾਮਲਾ ਸਾਹਮਣੇ ਆਇਆ। ਸੋਸ਼ਲ ਮੀਡੀਆ ਉੱਤੇ ਵਾਇਰਲ ਹੋਏ ਇੱਕ ਵੀਡੀਓ ਵਿੱਚ ਕੁਝ ਲੋਕ ਸੜਕ ਉੱਤੇ ਬਣੇ ਇੱਕ ਗੋਲੇ ਉੱਤੇ ਕੋਈ ਬਲਨਸ਼ੀਲ ਪਦਾਰਥ ਪਾ ਕੇ ਉਸ ਨੂੰ ਅੱਗ ਲਾਉਂਦੇ ਨਜ਼ਰ ਆ ਰਹੇ ਨੇ ਤੇ ਫਿਰ ਉਸ ਗੋਲੇ ਵਿੱਚ ਇੱਕ ਗੱਡੀ ਤਰ੍ਹਾਂ ਦੇ ਸਟੰਟ ਕਰਦੀ ਹੈ। ਬਾਅਦ ਵਿੱਚ ਇਸ ਤਰ੍ਹਾਂ ਦੇ ਸਟੰਟ ਦਾ ਆਨੰਦ ਲੈ ਰਹੀ ਭੀੜ ਕੋਲ
ਪੁਲਿਸ ਦੀ ਕਾਰ ਵੀ ਪਹੁੰਚਦੀ ਨਜ਼ਰ ਆ ਰਹੀ ਹੈ। ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਉਹਨਾਂ ਨੂੰ ਰਾਤ 2:15 ਵਜੇ ਮੈਕਨੀਕਲ ਐਵਨਿਊ ਤੇ ਪਲੇਸਰ ਕੋਰਟ ਏਰੀਆ ਉੱਤੇ ਸੱਦਿਆ ਗਿਆ। ਪੁਲਿਸ ਨੂੰ ਦੱਸਿਆ ਗਿਆ ਕਿ ਇੱਕ ਵੱਡਾ ਸਾਰਾ ਗਰੁੱਪ ਸਟੰਟ ਡਰਾਈਵਿੰਗ ਕਰ ਰਿਹਾ ਹੈ, ਪਟਾਕੇ ਚਲਾ ਰਿਹਾ ਹੈ ਤੇ ਹੋਰ ਪਾਬੰਦੀਸ਼ੁਦਾ ਹਰਕਤਾਂ ਕਰ ਰਿਹਾ ਹੈ। ਜਦੋਂ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤਾਂ ਭੀੜ ਮੱਛਰ ਗਈ ਤੇ ਉਹਨਾਂ ਪੁਲਿਸ ਦੀਆਂ ਗੱਡੀਆਂ ਨੂੰ ਹੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਜਾਣਕਾਰਾਂ ਨੇ ਦੱਸਿਆ ਕਿ ਇਸ ਮਾਮਲੇ ਦੇ ਸੰਬੰਧ ਵਿੱਚ ਚਾਰਜਸ ਦਰਜ ਕਰ ਲਏ ਗਏ ਨੇ, ਪਰ ਉਹਨਾਂ ਨੂੰ ਇਹ ਨਹੀਂ ਦੱਸਿਆ ਗਿਆ ਕਿ ਇਸ ਮਾਮਲੇ ਵਿੱਚ ਕਿੰਨੇ ਲੋਕਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿੰਨੇ ਲੋਕਾਂ ਖਿਲਾਫ ਚਾਰਜਸ ਲਗਾਏ ਗਏ ਨੇ। ਇਸ ਹਫ਼ਤੇ ਕੈਨੇਡਾ ਨੂੰ ਕੋਵਿਡ-19 ਵੈਕਸੀਨ ਦੀਆਂ 2 ਮਿਲੀਅਨ ਡੋਜ਼ਾਂ ਤੋਂ ਵੀ ਵੱਧ ਹਾਸਲ ਹੋਣ ਦੀ ਸੰਭਾਵਨਾ ਹੈ। ਇਸ ਦੌਰਾਨ ਦੇਸ਼ ਵਿੱਚ ਕੋਵਿਡ-19 ਵਾਇਰਸ ਦੇ ਨਵੇਂ ਤੇ ਵਧੇਰੇ ਤੇਜ਼ੀ ਨਾਲ ਫੈਲਣ ਵਾਲੇ ਵੇਰੀਐਂਟਸ ਵੀ ਵਧੇ ਨੇ। ਕੈਨੇਡਾ ਨੂੰ ਆਕਸਫੋਰਡ ਐਸਟਰਾਜੈਨੇਕਾ ਵੈਕਸੀਨ ਦੀਆਂ 3,16,800 ਡੋਜ਼ਾਂ ਹਾਸਲ ਹੋਣਗੀਆਂ। ਇਹ ਵੈਕਸੀਨ ਕੋਵੈਕਸ ਫੈਸਿਲਿਟੀ ਵੱਲੋਂ ਕੈਨੇਡਾ ਨੂੰ ਮੁਹੱਈਆ ਕਰਵਾਈ ਗਈ। ਇਹ ਕੋਵੈਕਸ ਅਜਿਹੀ ਪਹਿਲਕਦਮੀ ਹੈ ਜਿਸ ਤਹਿਤ ਗਲੋਬਲ ਪੱਧਰ ਉੱਤੇ ਵੈਕਸੀਨ ਸ਼ੇਅਰ ਕੀਤੀ ਜਾਂਦੀ ਹੈ। ਕੋਵੈਕਸ ਲਈ ਕੈਨੇਡਾ ਵੱਲੋਂ $440 ਮਿਲੀਅਨ ਦਾ ਯੋਗਦਾਨ ਪਾਇਆ ਗਿਆ ਤੇ ਇਸ ਵਿੱਚੋਂ ਅੱਧੀ ਰਕਮ ਗਰੀਬ ਦੇਸ਼ਾਂ ਲਈ ਵੈਕਸੀਨ ਖਰੀਦਣ ਤੇ 15 ਮਿਲੀਅਨ ਡੋਜ਼ਾਂ ਦੇ ਨੇੜੇ-ਤੇੜੇ ਕੈਨੇਡਾ ਲਈ ਵੈਕਸੀਨ ਸਿਕਿਉਰ ਕਰਨ ਲਈ ਦਿੱਤੇ ਗਏ ਨੇ। ਹਾਲਾਂਕਿ ਕੋਈ ਵੀ ਮੈਂਬਰ ਮੁਲਕ ਕੋਵੈਕਸ ਸਪਲਾਈ ਨੂੰ ਆਪਣੀ ਵਰਤੋਂ ਲਈ ਇਸਤੇਮਾਲ ਕਰ ਸਕਦੇ ਨੇ, ਪਰ ਕੋਵੈਕਸ ਵਰਗੀ ਪਹਿਲਕਦਮੀ ਦੀ ਵਰਤੋਂ ਖੁਦ ਲਈ ਕਰਨ ਤੋਂ ਕੈਨੇਡਾ ਦੀ ਕਾਫੀ ਨੁਕਤਾਚੀਨੀ ਵੀ ਹੋਈ। ਕੋਵੈਕਸ ਸਪਲਾਈ ਤੋਂ ਇਲਾਵਾ ਕੈਨੇਡਾ ਨੂੰ ਫਾਈਜ਼ਰ ਬਾਇਓਟੈਕ ਵੈਕਸੀਨ ਦੀਆਂ 1,19,070 ਡੋਜ਼ਾਂ ਵੀ ਹਾਸਲ ਹੋਣਗੀਆਂ ਤੇ ਅਗਲੇ 7 ਦਿਨਾਂ ਵਿੱਚ ਮੋਡਰਨਾ ਵੈਕਸੀਨ ਦੀਆਂ 8,55,600 ਡੋਜ਼ਾਂ ਵੀ ਹਾਸਲ ਹੋਣਗੀਆਂ। ਮਿਸਰ ਵਿੱਚ ਸ਼ਨੀਵਾਰ ਰਾਤ ਸ਼ਾਹੀ ਪਰੇਡ ਕੱਢੀ ਗਈ। ਇਸ ਪਰੇਡ ਵਿੱਚ ਖਾਸ ਗੱਲ ਇਹ ਰਹੀ ਕਿ ਇਸ ਵਿੱਚ ਕੋਈ ਰਾਸ਼ਟਰਪਤੀ ਜਾਂ ਨੇਤਾ ਸ਼ਾਮਿਲ ਨਹੀਂ ਹੋਇਆ, ਬਲਕਿ 3000 ਸਾਲ ਪੁਰਾਣੀ 22 ਮਮੀਜ਼ ਸ਼ਾਮਿਲ ਸਨ, ਜਿਨ੍ਹਾਂ ਨੂੰ ਰਾਜਧਾਨੀ ਕਾਇਰਾ ਤੋਂ 8 ਕਿਲੋਮੀਟਰ ਦੂਰ ਨੈਸ਼ਨਲ ਮਿਊਜ਼ੀਅਮ ਵਿੱਚ ਲਿਜਾਇਆ ਗਿਆ। ਪਰੇਡ ਸ਼ੁਰੂ ਹੋਣ ਤੋਂ ਪਹਿਲਾਂ ਮਮੀਆਂ ਨੂੰ 21 ਤੋਪਾਂ ਦੀ ਸਲਾਮੀ ਦਿੱਤੀ ਗਈ। ਮਮੀਆਂ ਨੂੰ ਸ਼ਾਨਦਾਰ ਲਾਈਟ ਮਿਊਜ਼ਿਕ ਪ੍ਰੋਗਰਾਮ ਦੌਰਾਨ ਮਿਊਜ਼ੀਅਮ ਪਹੁੰਚਾਇਆ ਗਿਆ। ਇਨ੍ਹਾਂ ਮਮੀਆਂ ਵਿੱਚ 19 ਰਾਜਿਆਂ ਅਤੇ 4 ਰਾਣੀਆਂ ਦੀ ਮਮੀ ਹੈ। ਇਸ ਪਰੇਡ ਦੌਰਾਨ ਲੋਕ ਰਵਾਇਤੀ ਕੱਪੜੇ ਪਾਏ ਦੇਖੇ ਗਏ। ਉੱਥੇ ਹੀ ਸੈਲਾਨੀ ਮਿਊਜ਼ੀਅਮ ਵਿੱਚ ਇੱਕ ਵਾਰ ਸਾਰੀਆਂ ਮਮੀਆਂ ਨੂੰ ਦੇਖ ਸਕਣਗੇ। ਇਸ ਤੋਂ ਸਰਕਾਰ ਨੂੰ ਉਮੀਦ ਹੈ ਕਿ ਸੈਲਾਨੀ ਮਮੀ ਨੂੰ ਦੇਖਣ ਆਉਣਗੇ ਤੇ ਦੇਸ਼ ਦੀ ਆਮਦਨ ਵਧੇਗੀ। ਨਵੇਂ ਮਿਊਜ਼ੀਅਮ ਨੂੰ 18 ਅਪ੍ਰੈਲ ਤੋਂ ਆਮ ਜਨਤਾ ਲਈ ਖੋਲ੍ਹਿਆ ਜਾਏਗਾ। ਮਮੀਆਂ ਨੂੰ ਆਮ ਜਨਤਾ ਸਾਹਮਣੇ ਪਰੇਡ ਦੌਰਾਨ ਸੁਨਹਿਰੀ ਰੰਗ ਦੇ ਵਾਹਨ ਵਿੱਚ ਰੱਖਿਆ ਗਿਆ ਸੀ। ਇਸ ਦੌਰਾਨ ਸੜਕਾਂ ਤੇ ਝਟਕਿਆਂ ਨਾਲ ਨੁਕਸਾਨ ਨਾ ਪਹੁੰਚੇ, ਇਸ ਦੇ ਲਈ ਵਾਹਨ ਵਿੱਚ ਸ਼ਾਕ ਆਬਜ਼ਰਵਰ ਵੀ ਲਗਾਏ ਗਏ ਸਨ। ਦਲ ਬਾਬਾ ਬਿਧੀ ਚੰਦ ਜੀ ਖਾਲਸਾ ਛਾਉਣੀ ਪਲੰਮਟਨ ਮੈਲਬੌਰਨ ਵੱਲੋਂ ਵਿਸਾਖੀ ਦਿਹਾੜੇ ਦੇ ਸੰਬੰਧ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਪੰਜਾਬੀਆਂ ਦੇ ਗੜ ਵਜੋਂ ਜਾਣੇ ਜਾਂਦੇ ਇਲਾਕੇ ਬੁੱਢਲੀ ਰੌਕ ਬੈਂਕ ਵਿਖੇ ਸਜਾਇਆ ਗਿਆ ਤੇ ਸਾਰੇ ਸਮਾਗਮ ਸਥਾਨਕ ਪ੍ਰਾਇਮਰੀ ਸਕੂਲ ਵਿੱਚ ਕਰਾਏ ਗਏ। ਨਗਰ ਕੀਰਤਨ ਦੀ ਆਰੰਭਤਾ ਐਂਟਰੀ ਪ੍ਰਾਇਮਰੀ ਸਕੂਲ ਤੋਂ ਸ਼ੁਰੂ ਹੋਈ। ਸੁੰਦਰ ਪਾਲਕੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੁਸ਼ੋਭਿਤ ਕੀਤੇ ਗਏ ਤੇ ਨਗਾਰਿਆਂ ਦੀ ਗੂੰਜ ਵਿੱਚ 5 ਪਿਆਰਿਆਂ ਤੇ ਨਿਸ਼ਾਨਜੀ ਸਿੰਘਾਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਨਾਲ ਨਗਰ ਕੀਰਤਨ ਦੀ ਆਰੰਭਤਾ ਹੋਈ। ਇਸ ਮੌਕੇ ਆਲੇ ਦੁਆਲੇ ਦੇ ਇਲਾਕਿਆਂ ਵਿੱਚੋਂ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਨਗਰ ਕੀਰਤਨ ਦਾ ਪੈਂਡਾ 3 ਕਿਲੋਮੀਟਰ ਸੀ, ਜਿਸ ਨੂੰ ਕਰੀਬ 2.5 ਤੋਂ 3 ਘੰਟਿਆਂ ਵਿੱਚ ਪੂਰਾ ਕੀਤਾ ਗਿਆ। ਨਗਰ ਕੀਰਤਨ ਪ੍ਰਤੀ ਸੰਗਤਾਂ ਦਾ ਜੋਸ਼ ਦੇਖਦੇ ਹੀ ਬਣਦਾ ਸੀ ਤੇ ਸੰਗਤਾਂ ਵੱਲੋਂ ਨਗਰ ਕੀਰਤਨ ਦੇ ਰਸਤੇ ਵਿੱਚ ਆਪਣੇ ਘਰਾਂ ਦੇ ਬਾਹਰ ਚਾਹ, ਪਾਣੀ, ਲੱਸੀ, ਮੇਵੇ, ਕਾਜੂ, ਬਦਾਮ ਆਦਿ ਦੇ ਲੰਗਰ ਲਗਾਏ ਗਏ ਸਨ। ਇਸ ਮੌਕੇ ਦਮਦਮੀ ਟਕਸਾਰ ਰਣਜੀਤ ਅਖਾੜਾ ਵੱਲੋਂ ਗੱਤਕੇ ਦੇ ਅਦਭੁਤ ਜ਼ੋਹਰ ਦਿਖਾਏ ਗਏ ਤੇ ਨਗਰ ਕੀਰਤਨ ਦੌਰਾਨ ਖਿੱਚ ਦਾ ਕੇਂਦਰ ਹੈ। ਨਗਰ ਕੀਰਤਨ ਵਿੱਚ ਸਥਾਨਕ ਵੱਖ-ਵੱਖ ਭਾਈਚਾਰੇ ਦੇ ਲੋਕਾਂ ਨੇ ਵੀ ਹਿੱਸਾ ਪਾਇਆ ਤੇ ਸਿੱਖ ਧਰਮ ਬਾਰੇ ਜਾਣਕਾਰੀ ਹਾਸਲ ਕੀਤੀ। ਨਗਰ ਕੀਰਤਨ ਦੀ ਸਮਾਪਤੀ ਐਂਟਰੀ ਪ੍ਰਾਇਮਰੀ ਸਕੂਲ ਵਿਖੇ ਹੋਈ ਤੇ ਜਿੱਥੇ ਲੰਗਰ ਆਦਿ ਦਾ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਸਕੂਲ ਦੇ ਖੁੱਲੇ ਮੈਦਾਨ ਵਿੱਚ ਸਟੇਜ ਲਗਾਈ ਗਈ ਸੀ। ਇਸ ਮੌਕੇ ਹਰ ਉਮਰ ਵਰਗ ਦੇ ਬੱਚਿਆਂ ਲਈ ਪ੍ਰਤਿਭਾ ਖੋਜ ਮੁਕਾਬਲੇ ਵੀ ਕਰਵਾਏ ਗਏ ਤੇ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਛੋਟੇ ਬੱਚਿਆਂ ਵੱਲੋਂ ਕੀਰਤਨ, ਵਾਰਾਂ ਤੇ ਕਵਿਸ਼ਰੀ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਗੁਰਦੁਆਰਾ ਦਲ ਬਾਬਾ ਬਿਧੀ ਚੰਦ ਜੀ ਖਾਲਸਾ ਛਾਉਣੀ ਪਲੰਮਟਨ ਵੱਲੋਂ ਕਰੋਨਾ ਮਹਾਮਾਰੀ ਅਤੇ ਬੁਸ਼ਫਾਇਰ ਦੌਰਾਨ ਵਲੰਟੀਅਰਸ ਵੱਲੋਂ ਆਪਣੀ ਸੇਵਾਵਾਂ ਦੇਣ ਦੇ ਚੱਲਦਿਆਂ ਉਹਨਾਂ ਵਲੰਟੀਅਰਸ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਆਗੂਆਂ ਨੇ ਹਾਜ਼ਰੀ ਭਰੀ ਤੇ ਆਪਣੇ ਵਿਚਾਰ ਸਾਂਝੇ ਕੀਤੇ। ਫਿਲਹਾਲ ਵਰਲਡ ਨਿਊਜ਼ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੰਡੀਗੜ੍ਹ ਟਾਈਮ ਟੀਵੀ ਤੇ। ਧੰਨਵਾਦ।